मैं जब भी थोड़ा चैनल थ्रू देख रहा वीडियो डेली मैं रोना आ रहा है भी मैं क्यों नहीं जा सकता। मैं कंपनी ने छुट्टी मंगी भी छुट्टी चाहिए 10 दिन की, कहीं नहीं मिल सकती, मैं रिजाइन करता जॉब तो। मैं जंग से मैं कि दुख हो रहा, ठंड लग रही है, तो इस उम्र कि बैठे है कि चल रहा सब कुछ इन्ना कुछ। पूरी दुनिया के मंत्री सपोर्ट कर रहे, बस साडा मंत्री अड़ गया, बहुत ढीठ निकम्मा मंत्री कह लिए जिन्हों, गंदी सरकार है साड़ी। तो चलो देखते हैं हुण अगाह वाधू इह जिहे मंत्री थोड़ा खेड़ा छुट जाए। पंजाब नूं हमेशा दबाना चाहते, जिहड़ी जवानी है साड़ी इहदे सानूं दबा दबा के इकट्ठा करके खूंजा लाना चाहते, पर मैं रब का शुक्र करदा वी अंदोलन होया ते वध चढ़ के निकली हुण जवानी साड़ी। जिवें जिवें किसानी संघर्ष दे दिन जां फिर उम्र वधदी जा रही है, उवें उवें जोश खासकर नौजवानों के वधदा जा रहा है। साडे दरम्यान रोपड़ तो पहुँचे ने कश्मीरी सिंह भी ने, गल्लां बातां करांगे भी किवें चल रहा संघर्ष भाई, किन्ने दिन हो गया वीर? मैं सी जॉब कर रहा, मैं जब भी थोड़ा चैनल थ्रू देख रहा वीडियो डेली मैं रोना आ रहा भी मैं क्यों नहीं जा सकता। मैं कंपनी ने छुट्टी मंगी भी छुट्टी चाहिए 10 दिन की, कहीं नहीं मिल सकती, मैं रिजाइन करता जॉब तो। मैं रिजाइन करके इतने आया तो मेरे साथी ने पिंड तो काफ़ी दिन तो आए, पहले दिन तो आए इतने, मैं उन्होंने डेली रहने कॉन्टैक्ट कर रहा भी कि चल रहा, कहते इदा चल रहा, पर मैं तो रह नहीं गया, मैं रिजाइन करके ही आया। मैं कहा नहीं मैं चलिया, तो मैं जॉब तो रिजाइन करके इतने पहुँचा। तो हूँ मैं देख रहा अपने बजुर्ग अपने माता भैनवा कि स्ट्रगल कर रहे, कि ठंड जा रहा हूँ, मैं जंग से मैं कि दुख हो रहा, ठंड लग रही है, तो इस उम्र कि बैठे है कि चल रहे सब कुछ इन्ना कुछ। मैं क्या करना, मैं भावुक होता देख देख के, हूँ मैं भी बहुत दुख लगता भाई देख देख के भी ये सरकार की गंदिया सोचा, सरकार साडे किसानों बारे किस तरह कर दिया ने, बहुत माड़ा लग रहा भाजी। ये साड़ी अपनी गलती है, असी अपने सही टाइम पर नहीं सुधार सके इन्हों। चलो हूँ एक मौका मिलया अगह वास्ते, जो हो सकता है असी वधिया करांगे। हूँ जथेबंदियां अज मीटिंग है, देखते क्या रिजल्ट निकलता है। काफ़ी मतलब कि हूँ जूथ सारा जाग चुका भी हूँ अगे की करना असी, तो यह असी जो सरकार ने गलती कर चुके मुड़ के नहीं होने देनी। जो वीडियोज़ पहुँच दियाँ सगियाँ मन च टका नहीं सी आ रहे? नहीं भाजी, मैं किदा मैं चाहते उड़ के पुजा उत्थे, बट फिर मैं फाइनली पुज गया रिजाइन करके। हम मैं संतुष्ट है भी इतने मैं पुज गया, मैं अंदोलन का हिस्सा बन गया, एडे वे का वर्ल्ड वाइड फेमस है अंदोलन हो गया है। पूरी दुनिया के मंत्री सपोर्ट कर रहे, बस साडा मंत्री अड़ गया, बहुत ढीठ निकम्मा मंत्री कह लिए जिन्हों, गंदी सरकार है साड़ी। तो चलो देखते हैं हूँ अगह वाधू इह जिहे मंत्री थोड़ा खेड़ा छुट जाए, तो फ्यूचर लई होप वधिया करदे आ, रिजल्ट वधिया निकले हूँ इसका। इत्थे पहुँचे हो कि कुछ देखिया कि जमीना के मालक बेचारे सड़कों पर पए ने इन्नी ठंड के ठंडिया पानिया ना भाजी? मैं उही देख रहा कि चलो मेरे को फिर भी 10 किले है, ठीक है जी, हूँ 50-50 किले है, मालक भी आम बंदे वांगू पिया है, जिन्हां दे घर लग्जरी लाइफ है जिन्हां दी, चलो अस आम बंदे फिर भी जिहड़े हुण मतलब साडे की अपने कलाकार तुसीं देखे होणे वीडियो ते उह आम जिंदगी जी रहे एक तरह की है ना, उह कद जी रहे भी साडे जो अपना आने वाली पीढ़ी है वह एक तरह की सानू पछतावा ना हो भी हाँ साडे पुरख साडे वास्ते कोई चंगा करके नहीं गए। पुरखे जिहड़े तुसीं देखे तुसीं भावुक होए, इह नैशनल मीडिया नूं अतवादी क्यों लगदे? अतवादी ये लग रहा वो गल सच कह रही है, हूँ जो नैशनल मीडिया है वो बिकी हुई बिकी हुई मीडिया है, हूँ आप कह लिए भी गोदी मीडिया कह लिए, टैग वो टैग लगा रहे हैं भी ये एक तरह के टैररिस्ट है, बट वी आर नॉट ए टैररिस्ट, वी आर फार्मर। अभी काफ़ी टाइम तो कह रहे हैं, हाथ जोड़ के उन्होंने अपील करते, तो अभी बाइकआउट कर दिता है इस गोदी मीडिया का, तो हूँ असी उन्होंने बस कम है नहीं होर कोई, बस उन्होंने एक गल कहनी है अतवादी है अतवादी अतवादी है। हूँ जो हक के लड़ाई लड़ रहे हैं उन्होंने अतवादी कह देंगे, कभी स्टूडेंट को कह देंगे, कहीं डॉक्टर कुछ भी जो आता, बस इन्होंने जो हक मंग लिया उन्होंने गलत बोल देंगे जी। इतने आके तुम खासकर बजुर्गों नाल लोगों नाल गल्लां बातें कीतियां होणगियां, की चल रहा सारा मन च, की चल रहा मन च? चलो मैं तो हूँ देख रहा टीवी, जब मैं इतने पहुंचा तो उन्होंने काफ़ी जोश है, बेशक उन्होंने हूँ बजुर्ग बंदे बैठे ने 80-80 साल के बैठे ने, जो उन्होंने जोश है उबाल है वो एक नौजवान तो घट नहीं है, जो हूँ बजुर्ग कह तो रहे हैं बजुर्ग है, बट उन्होंने एक जवानी दोबारा फिर आ गई, वो कहते साडे च जवानी वापस आ गई है अंदोलन करके, वो काफ़ी हूँ मतलब कि वह कहते सानू ऑर्डर मिल जाओ अभी पट दूंगे सब कुछ, कहते दिल्ली पट देनी इस बार, कहते असी दिल्ली नवी बनानी है जी। कम की करते कि चीज़ तो रिजाइन दे? मैं भी वीवो कंपनी आए सेल एग्जीक्यूटिव से, मैं उत्थे रिजाइन दे के आया सी। कंपनी क्यों नहीं सी मानती? वो कहते इन्ने दिन छुट्टी नहीं मिलनी 10 दिन की तुहानू, मैं कहा जी फिर रिजाइन ले लो जी, मैं होर काम लभ लेंगे आप। मेरी तनखा 15 सैलरी भाजी मेरी, हाँ जी।
ਘਰੇ ਤਾਂ ਨਹੀਂ ਕੁਛ ਕਹਿੰਦੇ ਵੀ ਆਹ ਕੀ ਤੂੰ ਇੱਕ ਤਾਂ ਅੱਜ ਕੱਲ੍ਹ ਬੇਰੁਜ਼ਗਾਰੀ ਇੰਨੀ ਹੈ ਰੁਜ਼ਗਾਰ ਛੱਡ ਕੇ ਤੂੰ ਮੰਮਾ ਮਨਾ ਕਰ ਰਹੀ ਸੀ ਮੈਂ ਸਮਝਾਇਆ ਮੰਮਾ ਕਹਿੰਦੇ ਕੋਈ ਗੱਲ ਨਹੀਂ ਦੇਖ ਲੈ ਤੂੰ ਹੋਰ ਜੋਬ ਕਰਨੀ ਹੈ ਮੈਂ ਕੋਈ ਗੱਲ ਨਹੀਂ ਮੈਂ ਉੱਥੇ ਜਾ ਕੇ ਬਾਅਦ ਵਿੱਚ ਹੋਰ ਟਰਾਈ ਕਰ ਲਵਾਂਗਾ ਮੈਂ ਖੇਤੀ ਦਾ ਫਿਲਹਾਲ ਨਾਲ ਆਪਾਂ ਕਰ ਰਹੇ ਹੈ ਬਾਅਦ ਵਿੱਚ ਹੋਰ ਜੋਬ ਮਿਲ ਜਾਏਗੀ ਐਕਸਪੀਰੀਅੰਸ ਹੈ ਆਪਣੇ ਕੋਲ ਕੰਮ ਹੋਰ ਲੱਭ ਲਾਂਗੇ ਇਸ ਲਾਈਨ 'ਚ ਲੈ ਲਾਂਗੇ ਬਾਅਦ ਵਿੱਚ ਹੋਰ ਸ਼ਿਫਟ ਕਰ ਲਾਂਗੇ ਕਿਸੇ ਜਗ੍ਹਾ 'ਤੇ ਪਹਿਲਾਂ ਲੋਕਲ ਸੀ ਹੁਣ ਬਾਅਦ ਵਿੱਚ ਹੁਣ ਏਰੀਆ ਸ਼ਫਲ ਕਰ ਲਾਂਗੇ ਹਾਂਜੀ ਬਾਈ ਤੁਸੀਂ ਵੀ ਨਾਲ ਪਹੁੰਚੇ ਹੋ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਜਸਵੀਰ ਸਿੰਘ ਹੈ ਜੀ ਕਿਵੇਂ ਆਉਣਾ ਹੋਇਆ ਵੀਰੇ ਮੈਂ ਪਹਿਲੇ ਦਿਨ ਤੋਂ ਹੀ ਆ ਜੀ 26 ਤਰੀਕ ਤੋਂ ਟਰੈਕਟਰ ਟਰਾਲੀ ਲੈ ਕੇ ਆਇਆ ਵਾ ਅਤੇ ਮੈਂ ਇੱਥੇ ਹੀ ਆ ਉਦਣ ਦਾ 26 ਤਰੀਕ ਦਾ ਮੈਨੂੰ ਅੱਜ 44 ਦਿਨ ਹੋਏ ਜੀ ਇੱਥੇ ਬੈਠੇ ਨੂੰ ਅਤੇ ਅਸੀਂ ਜੋ ਪਹਿਲੇ ਦਿਨ ਹੋਇਆ ਬੈਰੀਗੇਡਾਂ ਟੁੱਟੀ ਜੋ ਵੀ ਹੋਇਆ ਅਸੀਂ ਸਾਰਾ ਉਹਦੇ ਵਿੱਚ ਆਏ ਪਹਿਲਾਂ ਸ਼ੁਰੂ ਤੋਂ ਹੀ ਅਤੇ ਸਭ ਤੋਂ ਬੜੀ ਗੱਲ ਇਹ ਹੈ ਆਪਾਂ ਨੇ ਜਿਹੜਾ ਤੁਸੀਂ ਮੋਦੀ ਮੀਡੀਆ ਕਹਿੰਦੇ ਇਹ ਆਪਾਂ ਕੱਲ੍ਹ ਉੱਥੇ ਰੈਲੀ 'ਤੇ ਗਏ ਸੀ ਉਹ ਸਾਈਡ ਤੋਂ ਲੁੱਕ ਹੈ ਆਪਣੀ ਉਹ ਲੱਗੇ ਹੋਏ ਤੇ ਜੀ ਕੰਨ ਮੀਡੀਆ ਵਾਲੇ ਅਤੇ ਲੋਕਾਂ ਨੇ ਉਹਨਾਂ ਪਰ ਬਹੁਤ ਦਬਾਅ ਪਾਇਆ ਫਿਰ ਵੀ ਜਾਣੀ ਕਿ ਉੱਥੇ ਸਿਆਣੇ ਬਜ਼ੁਰਗ ਤੇ ਉਹਨਾਂ ਨੇ ਕਿਹਾ ਵੀ ਅਸੀਂ ਇੱਦਾਂ ਗਲਤ ਕੁਛ ਨਹੀਂ ਕਹਿਣਾ ਬਸ ਇਹਨਾਂ ਨੂੰ ਇੱਥੇ ਤੋਂ ਕੱਢ ਦਿਉ ਅਤੇ ਉਹਨਾਂ ਨੂੰ ਬੜੇ ਪਿਆਰ ਨਾਲ ਆਦਮ ਨਾਲ ਟਰੈਕਟਰ 'ਤੇ ਬਿਠਾ ਕੇ ਉੱਥੋਂ ਕੱਢਿਆ ਕਿਸੇ ਨੇ ਕੁਛ ਨਹੀਂ ਗਿਆ ਪਰ ਇਹ ਫਿਰ ਵੀ ਸਾਡਾ ਅੰਦੋਲਨ ਖਰਾਬ ਕਰਨ ਕਰਕੇ ਜਾਣ ਪੁੱਜ ਕੇ ਪਤਾ ਨਹੀਂ ਕਿਹੜੇ ਕਿਹੜੇ ਮੈਕਾਂ ਬਣਾ ਟੈਗ ਲਾਉਂਦੇ ਨਾ ਕੁਛ ਕਰਦੇ ਵਿੱਚ ਆ ਕੇ ਵੜ ਕੇ ਵੀਡੀਓ ਬਣਾ ਗਿਆ ਅਤੇ ਉਹਨੂੰ ਬਾਅਦ 'ਚੋਂ ਗਲਤ ਦਿਖਾਉਣਾ ਚਾਹੁੰਦੇ ਵੀ ਇਹਦਾ ਅੰਦੋਲਨ ਖਰਾਬ ਹੋ ਜਾਵੇ ਅਤੇ ਅਸੀਂ ਇਹੀ ਚਾਹੁੰਦੇ ਵੀ ਅਸੀਂ ਇੰਨੇ ਦਿਨ ਬੈਠੇ ਸਾਨੂੰ ਅੱਤਵਾਦੀ ਕਹਿੰਦੇ ਤੁਸੀਂ ਵੀ ਇੱਥੇ ਘੁੰਮਦੇ ਆ ਰੋਜ਼ ਕੋਈ ਸੀ ਕਦੇ ਕੋਈ ਮਾੜੀ ਗੱਲ ਦੇਖੀ ਕੋਈ ਮੁੰਡਾ ਗਲਤ ਹਰਕਤ ਕਰਦਾ ਦੇਖਿਆ ਇੱਦਾਂ ਦਾ ਕੁਛ ਹੋਇਆ ਇਹ ਸਾਰੀ ਦੁਨੀਆ ਦੇਖ ਰਹੀ ਹੈ ਗੱਲ ਕੀ ਹੈ ਜਦੋਂ ਜਵਾਨੀ ਸਾਡੀ ਕਹਿੰਦੇ ਬਾਹਰ ਭੱਜ ਰਹੀ ਹੈ ਕਦੀ ਕਹਿੰਦੇ ਵੀ ਨਸ਼ੇੜੀ ਹੈ ਹੁਣ ਹੱਕ ਲੈਣ ਪਹੁੰਚੀ ਤਾਂ ਅੱਤਵਾਦੀ ਭਾਅ ਜੀ ਇਹੀ ਤਾਂ ਗੱਲ ਹੈ ਨਾ ਇਹ ਪੰਜਾਬ ਨੂੰ ਹਮੇਸ਼ਾ ਦਬਾਉਣਾ ਚਾਹੁੰਦੇ ਜਿਹੜੀ ਜਵਾਨੀ ਹੈ ਸਾਡੀ ਇਹਦੇ ਸਾਨੂੰ ਦਬਾ ਦਬਾ ਕੇ ਇਕੱਠਾ ਕਰਕੇ ਇੱਕ ਖੁੰਜਾ ਲਾਉਣਾ ਚਾਹੁੰਦੇ ਪਰ ਮੈਂ ਰੱਬ ਦਾ ਸ਼ੁਕਰ ਕਰਦਾ ਵੀ ਇਹ ਅੰਦੋਲਨ ਹੋਇਆ ਅਤੇ ਵੱਧ ਚੜ੍ਹ ਕੇ ਨਿਕਲੀ ਹੁਣ ਜਵਾਨੀ ਸਾਡੀ ਜੀ ਪਹਿਲੇ ਦਿਨ ਤੋਂ ਤੁਹਾਡੇ ਮਿੱਤਰ ਨੇ ਛੁੱਟੀ ਨਹੀਂ ਸੀ ਮਿਲ ਰਹੀ ਹਾਂਜੀ ਇਹ ਕਰਦੇ ਤਾਂ ਮੈਨੂੰ ਵਾਰ ਵਾਰ ਫੋਨ ਛੁੱਟੀ ਨਹੀਂ ਮਿਲਦੀ ਕਹਿੰਦੇ ਛੁੱਟੀ ਨਹੀਂ ਮਿਲਦੀ ਮੈਂ ਚੱਲ ਕੋਈ ਨਹੀਂ ਤੂੰ ਦੇਖ ਲੈ ਅਸੀਂ ਬੈਠੇ ਇੱਥੇ ਪਰ ਇਹ ਵੀਰ ਨੇ ਕਹਿੰਦਾ ਨਹੀਂ ਮੈਂ ਰਿਆਇਣ ਕਰਨਾ ਅਤੇ ਮੈਂ ਦੇਖਣਾ ਦੇਖਣਾ ਇਹ ਅੰਦੋਲਨ 'ਚ ਵੀ ਜੇ ਮੈਂ ਵੀ ਅੱਜ ਆਊਂਗਾ ਇਹ ਵੀ ਕਿਸਾਨ ਹੈ ਜੀ ਇੱਕ ਅਤੇ ਇਹਨੂੰ ਜਾਣੀ ਕਿ ਜਜ਼ਬਾ ਤਾਂ ਇੱਕ ਜਿਹੜਾ ਜਿਉਂ ਜਵਾਨੀ ਦਾ ਉਹ ਉਹਨਾਂ 'ਚ ਇਹਨਾਂ ਨੂੰ ਨੌਕਰੀ ਛੱਡਣ ਤੱਕ ਉਹਨਾਂ ਮਜਬੂਰ ਕਰਤਾ ਵੀ ਜਾਣਾ ਤਾਂ ਜਾਣਾ ਜੀ ਹਾਂਜੀ ਬਾਈ ਜੇ ਕਿਤੇ ਉਹ ਜਿਵੇਂ ਤੁਸੀਂ ਦੱਸਿਆ 10 ਕਿੱਲੇ ਹੈਗੇ ਨੇ ਜੇ ਕਿਤੇ ਫਸਲਾਂ ਦਾ ਮੁੱਲ ਠੀਕ ਮਿਲਦਾ ਹੁੰਦਾ ਸੋਚਿਆ ਸੀ ਕਦੀ ਵੀ ਆ ਪ੍ਰਾਈਵੇਟ ਜੋਬਾਂ ਵੀ ਕਰਨੀਆਂ ਭਾਅ ਜੀ ਸਾਨੂੰ ਸਹੀ ਮੁੱਲ ਮਿਲਿਆ ਨਾ ਫਸਲਾਂ ਦਾ ਤਾਂ ਸਾਡਾ ਅਮਰੀਕਾ ਇੰਗਲੈਂਡ ਜਿਹੜਾ ਇੱਥੇ ਹੀ ਹੈ ਮੰਨ ਲਓ ਮੈਂ ਜੋਬ ਕਰ ਰਿਹਾ ਨਾ 15-20 ਹਜ਼ਾਰ ਮੈਂ ਮੰਥਲੀ ਕਮਾ ਰਿਹਾ ਪਰ ਮੈਂ ਜੋ ਮੈਨੂੰ 6 ਮੰਥ ਬਾਅਦ ਮੈਨੂੰ ਇਨਕਮ ਮਿਲਣੀ ਹੈ ਮੈਨੂੰ ਹੈ ਨਾ ਉਹ ਮੈਨੂੰ ਕਾਫੀ ਵਧੀਆ ਹੋਣੀ ਹੈ ਜੋ ਮੇਰੀ ਸੇਵਿੰਗ ਅਲੱਗ ਰਹਿਣੀ ਹੈ ਅਤੇ ਮੇਰੇ ਖਰਚੇ ਅਲੱਗ ਰਹਿਣੇ ਹੈ ਜੋ ਮੇਰੀ 6 ਮਹੀਨੇ ਦੀ ਇਨਕਮ ਹੋਣੀ ਹੈ ਉਹ ਸੇਵ ਰਹਿਣੀ ਅਤੇ ਖਰਚ ਮੇਰੇ ਖੇਤੀਆਂ ਚੱਲੇ ਜਾਣੇ ਉੱਦਾਂ ਵੀ ਕਹਿੰਦੇ ਵੀ ਜ਼ਿਮੀਦਾਰਾਂ ਨੂੰ ਤਸੱਲੀ ਜਿਹੜੀ ਹੈਗੀ ਆਪਣੀ ਫਸਲਾਂ ਦੀ ਕਮਾਈ ਤੋਂ ਵੱਧ ਹਾਂਜੀ ਪੁੱਤਾਂ ਵਾਂਗ ਪਾਲਦੇ ਜੀ ਅੱਜ ਦੇਖੋ ਤੁਸੀਂ ਕੋਈ ਹੁਣ ਕਣਕ ਦੀ ਵਾਢੀ ਆਉਣੀ ਮਾਰਚ ਤੱਕ ਠੀਕ ਹੈ ਜੀ ਮਾਰਚ ਅਪ੍ਰੈਲ ਤੱਕ ਵਾਢੀ ਆਉਣੀ ਹੈ ਹੁਣ ਸਾਨੂੰ ਲੱਗਣਾ ਵੀ ਕੀ ਨਿਕਲਿਆ ਰਿਜ਼ਲਟ ਉਹਦਾ ਹੈ ਨਾ ਜੇ ਸਾਨੂੰ ਸਹੀ ਮੁੱਲ ਮਿਲਿਆ ਉਹਦਾ ਤਾਂ ਅਸੀਂ ਹੁਣ ਕਦ ਜਾਈਏ ਤੁਸੀਂ ਖੁਦ ਦੇਖਿਆ ਹੋਣਾ ਵੀ ਅੱਜ ਕੱਲ੍ਹ ਸਰਕਾਰੀ ਬੈਂਕਾਂ 'ਚ ਸਾਰੇ ਆਪਣੇ ਆਊਟ ਆਫ ਸਟੇਟ ਦੇ ਬੰਦੇ ਆਈ ਹੈ ਨਾ ਕੋਈ MP ਤੋਂ ਹੈ ਕੋਈ UP ਤੋਂ ਹੈ ਕਿਉਂ ਹੈ ਸਾਡੇ ਜਿਹੜੇ ਜੋ ਪੜ੍ਹੇ ਲਿਖੇ ਸੀ ਨੌਜਵਾਨ ਗੱਭਰੂ ਪੰਜਾਬ ਦੇ ਉਹ ਸਾਰੇ ਚੱਲ ਗਏ ਟੋਰਾਂਟੋ ਕਨੇਡਾ ਸੈੱਟ ਹੋ ਗਏ ਸਾਰੇ ਨਾ ਪੜ੍ਹਿਆ ਲਿਖਿਆ ਸੀ ਉਹ ਉਹਨਾਂ ਨੂੰ ਪਤਾ ਵੀ ਇੱਥੇ ਇਹ ਭਵਿੱਖ ਹੈ ਸਾਡਾ ਅਤੇ ਉਹ ਬਾਹਰ ਭੱਜ ਰਹੇ ਹੈ ਉਹ ਕਿਉਂ ਭੱਜ ਰਹੇ ਆ ਇਹਨਾਂ ਗੱਲਾਂ ਕਰਕੇ ਭੱਜ ਰਹੇ ਆ ਜੇ ਆਪਣਾ ਪੰਜਾਬ ਵਧੀਆ ਹੋਵੇ ਪੰਜਾਬ ਨੂੰ ਹਰੇਕ ਚੀਜ਼ ਸਹੀ ਮਿਲੇ ਤਾਂ ਉਹ ਬਾਹਰ ਕਿਉਂ ਜਾਣ ਅਤੇ ਮੈਂ ਮੈਕਸੀਮਮ ਬੈਂਕਾਂ 'ਚ ਦੇਖਿਆ ਸਰਕਾਰੀ ਬੈਂਕਾਂ 'ਚ ਦੇਖਿਆ ਆਂਧਰਾ ਪ੍ਰਦੇਸ਼ ਚਲੋ ਹੈ ਆਪਣੇ ਸਾਰੇ ਇੰਡੀਅਨ ਆ ਬਟ ਆਪਣੇ ਪੰਜਾਬ ਦੇ ਨੌਜਵਾਨ ਸਾਰੇ ਬਾਹਰ ਜਾ ਰਹੇ ਆ ਤਾਂ ਉੱਥੇ ਸ਼ਫਲ ਹੋ ਕੇ ਇੱਧਰ ਆ ਰਹੇ ਆ ਗਵਰਨਮੈਂਟ ਸੈਕਟਰ ਸਾਰਾ ਫਿੱਲ ਹੋ ਰਿਹਾ ਏ ਆਪ ਆਊਟ ਆਫ ਸਟੇਟ ਦੇ ਪਰਸਨ ਕਰਕੇ ਜੇ ਵੀਡੀਓਜ਼ ਤੁਹਾਡੇ ਤੱਕ ਪਹੁੰਚ ਰਹੀਆਂ ਸੀਗੀਆਂ ਤੁਹਾਡਾ ਦੋਸਤ ਵੀ ਪਹੁੰਚਿਆ ਹੋਇਆ ਸੀਗਾ ਤੁਹਾਡਾ ਯਾਰ ਦੋਸਤ ਦੱਸ ਰਿਹਾ ਸੀ ਸਾਰਾ ਕੁਛ ਕੀ ਚੱਲ ਰਿਹਾ ਟਿਕਟ ਨਹੀਂ ਦਿੱਤਾ ਪਹੁੰਚ ਗਿਆ ਯਾਰ ਦੋਸਤ ਹਾਂਜੀ ਹਾਂਜੀ ਪੁੱਜਣਾ ਬਣਦਾ ਸੀ ਹੁਣ ਜੇ ਮੈਂ ਇਹਨੂੰ ਡੇਲੀ ਹੁੰਦੀ ਸੀ ਵੀਡੀਓ ਕਾਲ ਵੀ ਤੂੰ ਕੀ ਕਰ ਰਿਹਾ ਕਿੱਥੇ ਆ ਕੀ ਹੋਇਆ ਇਹ ਦੱਸ ਰਿਹਾ ਵੀ ਅੱਜ ਆਏ ਹੋਇਆ ਇੱਦਾਂ ਹੋਇਆ ਫਿਰ ਮੈਂ ਕਿਹਾ ਯਾਰ ਮੈਂ ਵੀ ਛੁੱਟੀ ਨਹੀਂ ਮਿਲ ਰਹੀ ਮੈਂ ਕਿਆ ਕਰਾਂ ਕਹਿੰਦਾ ਤੂੰ ਦੇਖ ਲੈ ਕਿੱਦਾਂ ਕਰਨਾ ਫਿਰ ਮੈਂ 2-3 ਨੂੰ ਕਿਹਾ ਵੀ ਸਰ ਮੈਨੂੰ ਰਿਜ਼ਾਇਨ ਕਰਨਾ ਮੰਨੇ ਨਹੀਂ ਕਹਿੰਦੇ ਛੁੱਟੀ ਲੈ 3 ਦਿਨ ਦੀ ਮੈਂ 3 ਦਿਨ ਹੀ 10 ਦੇ ਪਹਿਲਾਂ ਛੁੱਟੀ ਦਿਉ ਮੈਂ ਤਾਂ ਜਾਣਾ ਕਹਿੰਦੇ ਨਹੀਂ ਮਿਲਣੀ ਨਹੀਂ ਫਿਰ ਮੈਂ ਰਿਜ਼ਾਇਨ ਨਹੀਂ ਕਰਤਾ ਮੈਂ ਕਿਹਾ ਮੈਂ ਚੱਲਿਆ ਕਹਿੰਦਾ ਤੂੰ ਰੁਕ ਜਾ ਫਿਰ ਹੁਣ ਆ ਰਹੀ ਕਾਲ ਕੰਪਨੀ ਦੀ ਵਾਪਸ ਆ ਜਾ ਮੈਂ ਨਹੀਂ ਆਉਂਦਾ ਤੁਸੀਂ ਮੈਂ ਰਿਜ਼ਾਇਨ ਕਰੋ ਐਕਸੈਪਟ ਉਹਨੇ ਰਿਜ਼ਾਇਨ ਕੀਤਾ ਕੱਲ੍ਹ ਉਹਨਾਂ ਨੇ ਮੇਰਾ ਐਕਸੈਪਟ ਮੇਰਾ ਬਹੁਤ ਧੰਨਵਾਦ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਸੋ ਇਹ ਬਾਈ ਹੋਰੀ ਯਾਰ ਦੋਸਤ ਨੇ ਦੇਖਿਆ ਇਹ ਯਾਰੀ ਦੋਸਤੀ ਹੁੰਦੀ ਆ ਵੀ ਇੱਕ ਅੰਦੋਲਨ 'ਚ ਪਹਿਲੇ ਦਿਨ ਤੋਂ ਪਹੁੰਚਿਆ ਹੋਇਆ ਸੀਗਾ ਦੂਜੇ ਨੂੰ ਛੁੱਟੀਆਂ ਨਹੀਂ ਮਿਲੀਆਂ ਉਹਨੇ ਆਪਣੀ ਨੌਕਰੀ ਗਵਾਈ ਰਿਜ਼ਾਈਨ ਦਿੱਤਾ ਅਤੇ ਇੱਥੇ ਪਹੁੰਚ ਗਏ ਉਮੀਦ ਇਹਨਾਂ ਨੂੰ ਇੱਕੋ ਹੀ ਹੈ ਕਿ ਅਸੀਂ ਕਿਸਾਨੀਆਂ ਦਾ ਜਿਹੜੀ ਕਿਸਾਨੀ ਦਾ ਅੰਦੋਲਨ ਹੈ ਇਹ ਜਿੱਤ ਕੇ ਪੰਜਾਬ ਵਾਪਸ ਮੁੜਨਾ ਕੁਰਬਾਨੀਆਂ ਤਿਆਗ ਸਾਰੇ ਆਪੋ ਆਪਣੇ ਥਾਂ 'ਤੇ ਬਹੁਤ ਵੱਡੇ ਕਰ ਰਹੇ